ਗੱਲ ਆ। ਹਾਂਜੀ, ਉਹ ਔੜ ਦੇ ਮਹੀਨੇ ਸੌਣ ਬਹੁਤ ਔੜ ਲੱਗੀ, ਮੀਂਹ ਨਹੀਂ ਪਿਆ ਜਮਾਂ। ਅੱਛਾ, ਅਤੇ ਮੈਂ ਮੋਟ ਪਰ ਬੈਠੇ ਨੇ ਥੋੜ੍ਹੀ ਜਿਹੀ ਕਬਜ਼ਾ ਬਣਾਈ ਉਹਦੀ। ਹਾਂਜੀ ਹਾਂਜੀ, ਉਹਦੇ ਵਿੱਚ ਔੜ ਦਾ ਵੀ ਵਿਰਵਾ ਪਾਇਆ। ਅੱਜ ਕੱਲ੍ਹ ਜਿਹੜੀਆਂ ਮੁੰਡੇ ਸ਼ੌਕੀਨ ਆ, ਫਿਰ ਥੋੜ੍ਹਾ ਜਿਹਾ ਉਹਨਾਂ ਦਾ ਵੀ ਪਾਇਆ। ਅੱਜ ਕੱਲ੍ਹ ਫਿਰ ਜਿਹੜੀਆਂ ਨਵੀਆਂ ਨੂੰਹਾਂ ਆਉਣੀਆਂ, ਥੋੜ੍ਹਾ ਜਿਹਾ ਉਹਨਾਂ ਦੇ ਵਿੱਚ ਪਾਇਆ ਵਿਰਵਾ। ਅਤੇ ਜਿਸੇ ਘਰ ਫਿਰ ਦਾਰੂ ਪੀਣਾ ਜੰਮ ਪਵੇ, ਉਹ ਫਿਰ ਆਪਣੇ ਦਾਰੂ ਤੱਕ ਹੀ ਰਹਿੰਦਾ, ਮਾਂ ਬਾਪ ਨੂੰ ਕੋਈ ਨਹੀਂ ਪੁੱਛਦਾ, ਫਿਰ ਉਹਦਾ ਵੀ ਵਿਰਵਾ ਪਾਇਆ। ਹਾਂਜੀ ਹਾਂਜੀ, ਫਿਰ ਜਦ ਮੇਰੇ ਵਰਗਾ 70-75 ਸਾਲ ਦਾ ਹੋ ਜਾਂਦਾ, ਫਿਰ ਉਹਨੂੰ ਪਿਛਲੀ ਇਸ ਬਾਤ ਵਿੱਚ ਪਾ ਦਿੰਦੇ ਹਾਂ, ਫਿਰ ਉਹ ਪਾਣੀ ਮੰਗਦਾ, ਕੋਈ ਨਹੀਂ ਜਾਂਦਾ ਉੱਥੇ। ਮੈਂ ਹੁਣ ਖਿਆਲ ਗਿਆ, ਸੁਣ ਲਿਓ ਮਾੜਾ। ਹਾਂ ਬਿਲਕੁਲ, ਹਾਂਜੀ ਲਿਖਿਆ ਵੇ, ਸੁਣੋ ਮਾਰੇ ਵੀਰ ਨੋ ਨਵਾਂ ਸੁਣਾਵਾਂ ਛੰਦ, ਬੈਠੋ ਇੱਕ ਧਿਆਨ ਤੇ ਆਓ ਬੜਾ ਆਨੰਦ, ਸਾਉਣ ਦੇ ਮਹੀਨੇ ਦਾ ਸੁਣਾਵਾਂ ਛੰਦ ਜੀ, ਬਾਰਕਾਂ ਨਾਲ ਹੋਈ ਲੋਕੀ ਹੋ ਗਏ ਤੰਗ ਜੀ, ਸੁੱਕ ਗਈਆਂ ਚਰੀਆਂ ਤਮਾਮ ਕੁੱਲ ਜੀ, ਬਹੁਤੇ ਲੋਕੀ ਰੱਬ ਤਾਈਂ ਗਏ ਫੁੱਲ ਜੀ, ਪੀਂਦੇ ਨੇ ਸ਼ਰਾਬ ਨਾਲੇ ਗਾਲਾਂ ਕੱਢਦੇ, ਇਹ ਸੁੱਖ ਇਹ ਫਾਲ ਕੱਟਿਆ ਵਿੱਚ ਜੱਗ ਦੇ, ਮਾਂ ਬਾਪ ਘਰ ਵਿੱਚ ਰਹੇ ਰੁੱਲ ਜੀ, ਬਹੁਤੇ ਲੋਕੀ ਰੱਬ ਤਾਈਂ ਗਏ ਫੁੱਲ ਜੀ, ਮੁੰਡਾ ਹੈ ਯਕੀਨ ਨਹੀਂ ਟੱਕਾ ਤੋੜਦਾ, ਬਾਪੂ ਫਿਰੇ ਖੇਤਾਂ ਵਿੱਚ ਨੱਕੇ ਮੋੜਦਾ, ਕਹਿੰਦਾ ਬਾਪੂ ਦਾ ਦਿਮਾਗ ਹੁਣ ਗਿਆ ਹਿੱਲ ਜੀ, ਬਹੁਤੇ ਲੋਕੀ ਰੱਬ ਤਾਈਂ ਗਏ ਫੁੱਲ ਜੀ, ਕੋਲ ਹੁਣ ਪੈਸੇ ਚੰਗਾ ਮਿਲੇ ਪਾਉਣ ਨੂੰ, ਬਾਪੂ ਕਰੇ ਕੰਮ ਮਿੰਜਾ ਘਰੇ ਸੌਣ ਨੂੰ, ਨੂੰਹ ਕਹਿੰਦੀ ਬੁੜੀ ਭਾਂਡਾ ਭਾਂਡੇ ਮਾਂਜੇ ਕੁੱਲ ਜੀ, ਬਹੁਤੇ ਲੋਕੀ ਰੱਬ ਤਾਈਂ ਗਏ ਫੁੱਲ ਜੀ, ਮੁੰਡਾ ਨਹੀਂ ਬਾਪੂ ਦਾ ਕਹਿਣਾ ਮੰਨਦਾ, ਘਰੇ ਬੈਠਾ ਰਹਿੰਦਾ ਬੰਨਿਆ ਜੋ ਰੰਨਦਾ, ਉਹ ਤੋਂ ਬਗੈਰ ਨਹੀਂ ਹੁੰਦਾ ਹਿੱਲ ਜੀ, ਬਹੁਤੇ ਲੋਕੀ ਰੱਬ ਤਾਈਂ ਗਏ ਫੁੱਲ ਜੀ, ਕਹਿੰਦਾ ਇਤਨਾ ਕਰੋ ਪਕਾ ਤੋਂ ਹੋ ਗਿਆ ਰੱਬ ਜੀ, ਪਿੰਡ ਪਿੰਡ ਲੋਕਾਂ ਨੇ ਚਲਾਏ ਜੱਗ ਜੀ, ਸੱਚ ਹੁਣ ਝੂਠ ਦਾ ਪੈਣਾ ਮੁੱਲ ਜੀ, ਬਹੁਤੇ ਲੋਕੀ ਰੱਬ ਤਾਈਂ ਗਏ ਫੁੱਲ ਜੀ, ਪਿਛਲੀ ਇਸ ਬਾਤ ਵਿੱਚ ਬਾਪੂ ਖੰਘਦਾ ਮਾਰਦਾ ਸੀ ਸਾਕਾਂ ਪਾਣੀ ਪਿਆ ਮੰਗਦਾ, ਨੂੰਹ ਕਹਿੰਦੀ ਬਾਪੂ ਪਾਣੀ ਗਿਆ ਭੁੱਲ ਜੀ, ਬਹੁਤੇ ਲੋਕੀ ਰੱਬ ਤਾਈਂ ਕਹੇ ਗਏ ਭੁੱਲ ਜੀ, ਚੁਗਰੀ ਤੇ ਕੰਮ ਨੇ ਪਾਇਆ ਜ਼ੋਰ ਜੀ, ਐ ਤੋਂ ਬਗੈਰ ਨਹੀਂ ਕੰਮ ਹੋਰ ਜੀ, ਬੜੇ ਬੜੇ ਬਾਬੇ ਜਿਹੜੇ ਗਏ ਹਿੱਲ ਜੀ, ਬਹੁਤੇ ਲੋਕੀ ਰੱਬ ਤਾਈਂ ਗਏ ਭੁੱਲ ਜੀ, ਕਹਿੰਦਾ ਆਤਮੇ ਨੇ ਗੱਲ ਸੱਚ ਦੀ ਸੁਣਾਈ ਹੈ, ਪੈਸੇ ਤੋਂ ਬਗੈਰ ਨਹੀਂ ਕੋਈ ਭੈਣ ਪਾਈ ਹੈ, ਗੁਰੂ ਉਹ ਦੁਆਰੇ ਮੈਂ ਚੜਾਵਾਂ ਫੁੱਲ ਜੀ, ਬਹੁਤੇ ਲੋਕੀ ਰੱਬ ਤਾਈਂ ਹੋ ਗਏ ਭੁੱਲ ਜੀ।